हाँ जी, सत श्री अकाल ਸਰੋਤਿਓ, ਵੈਲਕਮ ਬੈਕ ਟੂ ਮਾਈ ਬਲੌਗ ਚੈਨਲ। ਤੇ ਹੋਪਫੁਲੀ ਤੁਸੀਂ ਸਾਰੇ ਠੀਕ ਹੋਵੋਗੇ। ਜੇ ਨਹੀਂ ਹੈਗੇ ਠੀਕ ਤਾਂ ਠੀਕ ਕਰ ਦਿੰਦੇ ਆ। ਹੋਪਫੁਲੀ ਵਲੌਗ ਦੇਖ ਕੇ ਹੋ ਜਾਓਗੇ। ਅੱਜ ਜੀ ਆਪਾਂ ਜਾਣਾ ਆ ਸ਼ੂਟਿੰਗ ਰੇਂਜ ਤੇ ਉੱਥੇ ਜਾ ਕੇ ਚਲਾਉਣੀਆਂ ਗੋਲੀਆਂ। ਬਾਕੀ ਦਿਖਾਉਂਦੇ ਆ ਤੁਹਾਨੂੰ ਰਾਹ ਵਿੱਚ ਕਿੱਦਾਂ ਜਾਂਦੇ ਆ, ਕੀ ਹਿਸਾਬ ਕਿਤਾਬ ਆ। ਤੇ $80 ਇੱਕ ਬੰਦੇ ਦੇ ਆ, ਮਤਲਬ ਉਹਦੇ ਵਿੱਚ 2 ਆਪਣੀਆਂ ਪਿਸਟਲ ਤੇ ਇੱਕ ਹੈਗੀ ਰਾਈਫਲ ਇੱਕ ਬੰਦੇ ਨੂੰ। ਤੇ ਅਸੀਂ ਹੈਗੇ 6 ਜਾਣੇ ਟੋਟਲ। ਤੁਸੀਂ ਹੁਣ ਮੈਥ ਲਾ ਕੇ ਦੇਖ ਲਓ ਕਿੰਨਾ ਪੇ ਕੀਤਾ ਅਸੀਂ ਸਾਰਿਆਂ ਨੇ। ਤੇ ਬਾਕੀ ਹੁਣ ਤੁਹਾਨੂੰ ਜਾ ਕੇ ਦਿਖਾਉਣੇ ਉੱਥੇ। ਯੋ ਆਊਟਫਿਟ ਚੈੱਕ। $20 ਦੀ ਹੁੱਡੀ, ਮੰਗਵੀਂ ਜੈਕਟ, $10 ਦੀ ਟੀ-ਸ਼ਰਟ, ਨਾਲ ਹਲਿਸਟਰ ਦੀ ਪੈਂਟ, ਨਾਲ ਵਾਲਮਾਰਟ ਵਾਲਾ ਕੱਛਾ ਤੇ $2 ਦੀਆਂ ਜਰਾਬਾਂ। ਆ ਜੀ ਹੈਗੀ H&M ਦੀ, ਆ ਹੈਗੀ ਹੁੱਡੀ ਜ਼ਾਰਾ ਦੀ ਮੰਗਵੀਂ, ਆ ਹੈਗੇ ਬੂਟ ਮੰਗਵੇਂ $250 ਦੇ ਨਾਈਕੀ ਦੇ, ਆ ਹੈਗੀ ਆ ਇਹ ਵੀ ਜ਼ਾਰਾ ਦੀ ਆ। ਤੇ ਕੱਛਾ ਮੇਰਾ ਹੈਗਾ ਆ ਮੈਂ ਦੇਖਣਾ ਉਮਾ ਦਾ। ਬਾਕੀ ਮੈਂ ਜਣਾ ਲੱਗੇ ਪਏ ਬੂਟ ਵੇਖੋ ਹੈ ਨਹੀਂ। ਇਹ ਚੱਲਾ ਜੀ ਧਾਰਮਿਕ ਸਥਾਨ ਤੇ, ਉੱਥੇ ਮੱਥਾ ਟੇਕਣਾ। ਕਹਿੰਦੇ ਉੱਥੇ ਹਥਿਆਰ ਪਏ ਆ, ਕਾਲੀ ਟੋਪੀ ਲਈ ਸਿਰ ਤੇ। ਸਰ ਟੋਪੀ ਵੀ ਨਵੀਂ ਲਈ ਸੱਚ, ਇਹ ਤਾਂ ਦੱਸਣੀ ਮੇਨ ਚੀਜ਼ ਹੈ, ਜ਼ਰੂਰੀ ਹੈ ਡਾਲਰ ਦੀ ਵੀ। ਬਾਕੀ ਤੁਹਾਨੂੰ ਜਾ ਕੇ ਦਿਖਾਉਂਦੇ ਆ ਉੱਥੇ ਕੀ ਦਿਖਾਉਣਾ। ਗਨ ਸ਼ੂਟ ਕਰਨੀ ਅੱਜ, ਗੰਨਾਂ ਚਲਾਉਣੀਆਂ ਉਹ ਦਿਖਾਉਣੇ ਜਾ ਕੇ ਕਿੱਦਾਂ ਕੀ ਹਿਸਾਬ ਸਾਮਾ ਜਾਮਾ। ਹਾਂਜੀ ਚੈੱਕ ਕਰੋ ਜੀ, ਜਾ ਰਹੇ ਆ ਆਪਾਂ ਸ਼ੂਟਿੰਗ ਰੇਂਜ ਵੱਲ ਨੂੰ। ਓਏ ਹੋਏ ਹੋਏ ਕੀ ਬਾਤ ਹੈ, ਬੜਾ ਬਿਊਟੀਫੁਲ ਹੈ, ਸੋਹਣਾ ਲੱਗਦਾ ਜੀ। ਖਾਲੀ ਰੋਡ, ਨਾ ਕੋਈ ਬੰਦਾ ਨਾ ਬੰਦੇ ਦੀ ਜਾਤ, ਆ ਛੋਟੇ ਛੋਟੇ ਘਰ ਹੈ। ਰਹਿਣ ਦਾ ਸਵਾਦ ਆ ਜਾਵੇ ਇੱਥੇ, ਜੇ ਰਹਿਣਾ ਮਿਲ ਜਾਵੇ ਤਾਂ। ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਆ ਸ਼ੂਟਿੰਗ ਰੇਂਜ ਤੇ ਕਿੱਦਾਂ ਦਾ ਹਿਸਾਬ ਕਿਤਾਬ ਹੈ ਉੱਥੇ, ਕਿੰਨੀਆਂ ਗੰਨਾਂ ਕਿੰਨੀਆਂ ਚਲਾਉਣ ਨੂੰ ਮਿਲਦੀਆਂ। ਓਕੇ ਜੀ, ਬਾਏ ਬਾਏ। ਕਹਿੰਦੇ ਸਨੋ ਬਹੁਤ ਪੈਣੀ ਸ਼ੁਰੂ ਹੋ ਗਈ ਆ, ਪਤਾ ਨਹੀਂ ਭੈਣ ਚਲਾ ਵੀ ਹੁਣ ਗੰਨਾਂ ਹੈਗੀਆਂ ਵੀ ਆਊਟਸਾਈਡ ਹੀ ਆ, ਜਿੱਦਾਂ ਬਾਹਰ ਹੀ ਆ, ਅੰਦਰ ਨਹੀਂ ਹੈਗਾ। ਪਤਾ ਨਹੀਂ ਚਲਾਉਣ ਨੂੰ ਮਿਲਣਗੀਆਂ ਕਿ ਨਹੀਂ, ਕੈਂਸਲ ਹੀ ਨਾ ਕਰ ਦੇਣ ਕਿਤੇ। ਇੰਨੀ ਦੂਰ ਆਏ ਵੀ ਭੈਣ ਚੋਂ 150-200 ਕਿਲੋਮੀਟਰ, ਉਹੀ ਗੱਲ ਨਾ ਹੋਵੇ ਕਿਤੇ ਖਾਲੀ ਹੱਥੇ ਮੋੜ ਤੇ। ਆ 2 ਮਿੰਟ ਪਹਿਲਾਂ ਤੁਸੀਂ ਦੇਖਿਆ ਰੋਡ ਐਨ ਸਾਫ਼ ਸੀਗੇ, ਆ ਹੁਣ ਦੇਖ ਲਓ ਚਿੱਟੇ ਵੀ ਹੋ ਗਏ ਆ। ਆਹ ਹਾਲ ਆ ਕੈਨੇਡਾ ਦਾ, 1 ਮਿੰਟ 'ਚ ਸਨੋ ਆ ਜਾਂਦੀ ਆ ਤੇ ਨਾਲੇ ਸਾਰਾ ਕੁਛ ਕੰਮ ਖਰਾਬ ਹੋ ਜਾਂਦਾ। ਆਹ ਕਿੱਦਾਂ ਸਨੋ ਪੈ ਗਈ 1 ਮਿੰਟ ਵਿੱਚ, ਹੋਰ ਪਈ ਜਾਂਦੀ ਹੈ। ਇੱਦਾਂ ਹੀ ਚੱਲੀ ਜਾਣਾ ਇਹ ਹੁਣ ਬਸ 2-3 ਮਹੀਨੇ। ਲਓ ਜੀ ਮੁੰਡਿਓ, ਚੈੱਕ ਕਰੋ, ਭੈਣ ਚੋ ਕੱਖ ਨਹੀਂ ਦਿਖਦਾ ਹੈਗਾ। ਕਿੱਧਰ ਨੂੰ ਜਾਣਾ, ਕਿੱਧਰ ਨੂੰ ਗੱਡੀ ਜਾਈ ਜਾਂਦੀ। ਉਹ ਮੋਹਰੇ ਆਉਂਦਾ ਵਿਚਾਰਾ ਮੇਰੇ ਵਰਗਾ, ਉਹਨੂੰ ਨਹੀਂ ਪਤਾ ਲੱਗਦਾ ਕਿੱਥੇ ਜਾਣਾ ਕਿੱਥੇ ਨਹੀਂ। ਲਾਈਟ ਇੱਕ ਪੂਰੀ ਲੁਕਿਓ ਆ, ਭੈਣ ਚੋ ਇੱਕ ਜਗੀ ਜਾਂਦੀ ਆ, ਗੱਡੀਆਂ ਖਿਸਕਦੀਆਂ ਫਿਰਦੀਆਂ। ਕੈਨੇਡਾ ਦੇ ਨਜ਼ਾਰੇ ਦੇਖ ਲਓ ਲੈ ਭੈਣ ਚੋਦ ਕੀ ਆ। ਹਾਂਜੀ ਸਤਿ ਸ੍ਰੀ ਅਕਾਲ ਜੀ, ਵੈਲਕਮ ਬੈਕ ਟੂ ਮਾਈ ਵਲੌਗ। ਹੋਪਫੁਲੀ ਤੁਸੀਂ ਸਾਰੇ ਚੰਗੇ ਭਲੇ ਹੋਵੋਗੇ, ਜੇ ਨਹੀਂ ਹੈਗੇ ਤਾਂ ਕਰ ਦਿੰਦੇ ਆ। ਬਾਕੀ ਚੈੱਕ ਕਰੋ ਮੁੰਡੇ। ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਅਜੇ ਤਾਂ ਕਰਕੇ ਹੀ ਠੰਡ 'ਚ ਗੋਲੀਆਂ ਚਲਾਉਣ ਆਏ ਆ ਇੰਨੀ ਦੂਰ ਭੈਣ ਚੋਦ। ਰੋਜ਼ ਗੋਲੇ ਬਣਾਉਣਾ ਨਾ, ਚੈਲੰਜਰ ਲੈ ਕੇ ਆਏ ਮੁੰਡੇ, ਪਤਾ ਨਹੀਂ ਕਿੱਦਾਂ ਲੈ ਹੈਗੀ ਵੀ ਰੇਅਰ ਵੀ ਲੈ। ਬਾਕੀ ਤੁਹਾਨੂੰ ਚੈੱਕ ਕਰਾਉਣੇ, ਅੰਦਰ ਆ ਕੇ ਪਟਾਕੇ ਪੈ ਰਹੇ ਆ ਗੋਲੀਆਂ ਦੇ। ਅੱਜ ਗੱਲਬਾਤ ਚੈੱਕ ਕਰੋ, ਗੱਲਬਾਤ ਚੁਕਾਉਣੇ ਆ, ਚੈੱਕ ਕਰਾਉਣੇ ਆ, ਚੁਕਾਉਣੇ ਆ। ਠੰਡ ਤਾਂ ਜੀ ਬਹੁਤ ਜ਼ਿਆਦਾ ਆ। ਕੁੜੀ ਚੋਂ ਚੱਜ ਦੀਆਂ ਗੱਡੀਆਂ ਲੈ ਆਉਂਦੇ ਸਾਲੇ, 4 ਚੈਲੰਜਰ ਚੱਕ ਕੇ ਲਿਆਏ ਆ। ਰੇਅਰ ਵੀਲ ਉੜਦੇ ਹੀ ਫਿਰਦੇ ਹੈਗੇ। ਇੱਧਰ ਦੇਖ ਆਇਆ ਕਿ ਨਹੀਂ ਝੋਟਾ ਨਹੀਂ ਪਿੱਕਾ ਨਹੀਂ ਜਿਹੜੀ ਨਾਲ ਖੜੀ ਆ। ਬਾਕੀ ਠੰਡ ਬਹੁਤ ਹੈ ਜੀ, ਠੰਡ ਦਾ ਤੁਹਾਨੂੰ ਪਤਾ ਹੀ ਆ ਵੀ ਕੈਨੇਡਾ ਆ। ਆਧੀ ਕਿਲੋ ਚੈੱਕ ਕਰਾਉਣੇ ਆ, ਲੈ ਲਓ। ਇਹ ਵਿਆਹ ਤੇ ਆਇਆ ਹੁੰਦਾ ਜਦੋਂ ਵਿਖਾਈ ਦੇਣਾ ਆਪਾਂ। ਆ ਨਿਕਲੇ ਅੰਦਰੋਂ ਹੋਰ ਗੰਨਾ ਚਲਾਉਣ ਵਾਲੇ। ਭਾਈ ਇੰਨੀ ਬਰਫ਼ ਪਵਾਤੀ, ਤੁਸੀਂ ਕੀ ਕੀਤਾ? That's your front sight, your rear sight. Front sight, you're going to tuck it right in that little square right here. Okay, mister, you're going to go see her. ਸਟਾਰਟਿੰਗ ਹੋ ਗਿਆ ਕੰਮ, ਅੱਗੇ ਗੰਨਾ ਚਲਾਉਣ ਚੱਕ ਦੋ ਕੰਮ ਨੂੰ। ਟ੍ਰੇਨਿੰਗ ਲੱਗੀ ਸ਼ੁਰੂ ਹੋਣ। Okay, eyes and ears, everybody. I'm going hot. We're good. All right. Go ahead now, whenever you're ready. 2 to 3 seconds. All right. Go ahead. There we go. Here's your first 10. You're all done, mister. ਆ ਇੱਥੇ ਰੱਖ, ਘੁੱਟ ਕੇ ਫੜ। So this one right here, pal. So this one right there. I take it back. ਦੇਖੀ ਇੱਕ ਅੱਖ ਬੰਦ ਕਰਕੇ ਚਲਾ ਦੇ। You've got to learn everything.
How they do it. I don't know. Are you hitting some? Come on, keep that gun straight up. Keep second gun number 10, third gun number 11. Think about that one. All right, just pick it up, roll it over. See the target in the middle where you hit? Perfect. Bring her back this way. Pull back. ਕਿੱਥੇ ਮਾਰੀ ਜਾਂਦਾ ਕਹਿੰਦਾ ਭੈਣ ਨੂੰ ਬਹੁਤ This ਛੱਡੀ finger just use the tip of this. Put your whole. ਸੁੱਖ ਨੂੰ ਇਹਨੇ ਚਲਾਉਣ ਨਹੀਂ ਦੇਣੀ ਸੁੱਖ ਬਾਹਰ ਨਿਕਲ ਆਪਣੇ ਨਹੀਂ ਚੱਲੇ ਨਾ ਠਾਠਾ ਵੱਜਦੀ ਸੁੱਖ ਨੂੰ ਮਨਾਈ ਜਾਂਦਾ ਕਹਿੰਦਾ ਭੈਣ ਜੋ ਰਾਤ ਨੂੰ ਤੇਰੀ ਲੈਣੀ ਬਾਅਦ ਚੋਂ ਮੈਂ Come over. So everybody's got some mark targets. You're the last column right there. Got no numbers on it. So let's go top target. We'll call that number. Second target down, number. Third target down, number 4. So first gun, second. ਹੌਲੀ ਹੌਲੀ ਸੜਿਆ ਭੈਣ ਚੋ ਪਿੱਛੋਂ ਚਲਾ ਦੇ First one, top target. Okay. Front sight, nice and level. Bullseye sitting on top of there. Nice, easy. Please go ahead. Let her rip. Okay, you're just outside that red right there. Okay, so that gun needs to jump like that. Okay, just like that. ਇਹ ਵੀ ਦੀਪੂ ਦੇ ਟਾਰਮ First shot always your best shot. Bunch of range. So we got a clip. Beautiful. So, ਘੁੱਟ ਕੇ ਫੜ 5-round magazine, right? Pull back, nothing in there like that. ਘੁੱਟ ਕੇ Drop that magazine out. Dude, nice shot. Good. Clock, 3 inches, 4 inches. Just like that. Keep that straight. 7 o'clock, 1 inch. ਪਹਿਲੀ ਉਂਗਲ ਨਾਲ ਚਲਾ ਵਿਚਾਲੜੀ ਨਾਲ ਕਦੋਂ ਚਲਾਉਣਾ Got a little bit of a ਸਾਰਾ ਹੁਣੇ ਚਲਾਉਣਾ ਪਹਿਲੀ ਨਾਲ ਚਲਾ ੜੀ ਪਹਿਲੀ ਉਂਗਲ It just happens. We'll get rid of it. You got 6 shots in that guy. ਉਹ ਪਹਿਲੀ ਨਾਲ ਚਲਾਓਗਾ ਭਰਾਵਾ ਉਹਨੇ ਕਿਹਾ ਉਹਨੇ ਹੈ ਕਿਉਂ ਭੌਂਕੀ ਨਾ ਵੀਡੀਓ ਬਣੀ ਆ ਭੈਣ ਚੋ ਬੱਚੀ ਉਹ ਤੈਨੂੰ ਆਖਿਆ ਮੈਂ ਪਹਿਲੀ ਨਾਲ ਚਲਾਉਣਾ ਉਹਦੇ ਨਾਲ ਤੇਰੇ ਰੇਂਜ ਨਹੀਂ ਉਹ ਤਾਂ ਉਹਨੇ ਤਾਂ ਕਿਹਾ ਸੀ ਵੀ ਮੈਂ That magazine. ਆਓ ਹੁਸਨ ਤਲੇਕ ਤੇਰਾ ਡੀਪ ਨਾ ਖਰੋਨੀ ਬੰਦਾ ਧਰਦਾ ਹੀ ਜਾਵੇ ਬੰਦਾ ਧਰਦਾ ਹੀ ਜਾਵੇ ਤੇਰੀ ਅੱਖ ਦਾ ਏ ਜੰਦਰਾ ਡਰਗ ਨਾ ਖਰੋਨੀ ਸਿਰ ਚੜਦਾ ਹੀ ਜਾਵੇ ਸਿਰ ਚੜਦਾ ਹੀ ਜਾਵੇ ਪਤਾ ਨਹੀਂ ਕੈਸਾ ਨਸ਼ਾ ਗੋਰੀਏ ਨਹੀਂ ਸਿਰ ਫੜਦਾ ਹੀ ਜਾਵੇ ਸਿਰ ਫੜਦਾ ਹੀ ਜਾਵੇ ਆ ਤੇਰੀ ਜਿਹੜੀ ਦਾ ਗਾਨ ਆ ਜਿਹਦੇ ਨਾਲ ਬੈਠਾ ਫੇਮ ਜਸੜ ਲੱਗਦਾ ਕਿ ਨਹੀਂ ਜੱਸੜ ਸਾਡਾ ਪੱਗ ਵਾਲਾ ਆ ਜੱਸੜਾਂ ਦੇ ਜੱਸੜ ਜਸਰ ਦੀ ਕਾਸ਼ ਲਾ ਫਿਲਟਰ ਲਾ ਕੇ ਪਹਿਲੇ ਨੰਬਰ ਟ੍ਰਿਕ ਪਾਉਣੀ ਟਰੀਕਾਂ ਪਾਉਣੀਆਂ ਨੇ ਫਿਲਟਰ ਲਾ ਲਈ ਗੱਡੀਆਂ ਤੂੰ ਗੰਨਾ ਚਲਾਉਣਾ ਇਹਨਾਂ ਘਰੇ ਚਲੋ ਅਗਲਾ ਬੈਠੋ ਆ ਲਾ ਗੋਪੀ ਨਹੀਂ ਵੜਦੇ ਹਾਂ ਤੂੰ ਤਾਂ ਚੋਰ ਜਿਹਾ ਲੱਗਦਾ ਇਹ ਡਾਕਾ ਮਾਂ ਚੱਲਦੇ ਸੀ ਹੁਣ ਸਿੱਧੇ ਬੈਂਕ 'ਚ ਲਓ ਜੀ ਮੁੰਡਿਓ ਆਪਾਂ ਕਰ ਲਈ ਸ਼ੂਟਿੰਗ ਡਨ ਹੋ ਗਈ ਆ ਹੁਣ ਤੁਹਾਨੂੰ ਇੱਥੋਂ ਨਿਕਲ ਕੇ ਦਿਖਾਉਣੇ ਆ ਭੈਣ 'ਚ ਸਨੋ ਬਹੁਤ ਜ਼ਿਆਦਾ ਆ ਮੈਨੂੰ ਤਾਂ ਇਹ ਟੈਨਸ਼ਨ ਵੀ ਮੇਰੀ ਗੱਡੀ ਨਿਕਲ ਜਾਵੇ ਤੌਰ ਪੇ ਝੋਟੀ ਮੰਨਦੀ ਆ ਕਿਤੇ ਸਾਹ ਨਹੀਂ ਆ ਕਹਿੰਦੇ ਨਿਕਲਦੀ ਜਾਂਦੀ ਤਾਂ ਹੈ ਦੇਖੋ ਹੁਣ ਖੜੇ ਨਾ ਬਸ ਕਿਤੇ ਮੇਰੀ ਭੈਣ ਲੈ ਜਾ ਮੈਨੂੰ ਘਰ ਅੱਜ ਤੱਕ ਸੌਖੀ ਤੰਗ ਨਾ ਕਰੀ ਔਖੀ ਐਵੇਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਟਾਈਮ ਤੇ ਪਹੁੰਚਾਇਓ ਘਰ ਸਤਨਾਮ ਸ਼੍ਰੀ ਵਾਹਿਗੁਰੂ ਬੜਾ ਹੀ ਬੁਰਾ ਹਾਲ ਆ ਬਾਬਿਓ ਮੇਰੇ ਸਾਲੇ ਸਨੋ ਟਾਇਰ ਵੀ ਹੈ ਨਹੀਂ ਮੈਨੂੰ ਟੈਨਸ਼ਨ ਪਈ ਮੇਰੀ ਗੱਡੀ ਨਾ ਖੜ ਜਾਵੇ ਬਸ ਫੱਕਾ ਹੀ ਹੋਇਆ ਪਿਆ ਕੰਮ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਪੂਰਾ ਸਟਾਰਮ ਚੱਲ ਰਿਹਾ ਹੈ ਬਸ ਨਿਕਲ ਕੇ ਫਿਰ ਹੁਣ ਦੇਖਦੇ ਆ ਜੇ ਨਿਕਲ ਗਈ ਤਾਂ ਫਸ ਗਏ ਤਾਂ ਫਿਰ ਹੁਣ ਹੈਲਪ ਕਰਾਉਣਗੇ ਜਿਹੜੇ ਨਾਲ ਆਏ ਉਹ ਪੂਰਾ ਕਹਿੰਦੇ ਪ੍ਰੋਪਰ ਸਟਾਰਮ ਚੱਲ ਰਿਹਾ ਉਹਦਾ ਅੱਜ ਹੈ ਵੀ ਨਹੀਂ ਸੀ ਕੋਈ ਵਾਰਨਿੰਗ ਇਦਾਂ ਦੀ ਤੇ ਦੇਖ ਲਓ ਭੈਣ ਕੀ ਬਣਿਆ ਪਿਆ ਬਾਹਰ ਦੇਖ ਲਓ ਨਜ਼ਾਰੇ ਮੇਰੇ ਵੀਰੋ ਕੈਨੇਡਾ ਦੇ ਆਹ ਹਾਲ ਰਹਿੰਦੇ ਇੱਥੇ ਉਹਦੀ ਪਤਾ ਨਹੀਂ ਕੀ ਅੱਗ ਲੱਗੀ ਚਤੜਾਂ 'ਚ ਖਿੱਚੀ ਜਾਂਦਾ ਐਵੇਂ ਮੈਂ ਉਹਨੂੰ ਕਿਹਾ ਵੀ ਸਾਲੇ ਨੂੰ ਵੀ ਮੇਰਾ ਨੈਟ ਪੈਕ ਨਹੀਂ ਚੱਲਦਾ ਹੈਗਾ ਵੀ ਗੱਡੀ ਹੌਲੀ ਰੱਖੀ ਮੇਰੇ ਮੋਰੇ ਮੈਨੂੰ ਪਤਾ ਲੱਗਿਆ ਕਿੱਧਰ ਨੂੰ ਜਾਣਾ ਐਵੇਂ ਦਵੱਲੀ ਜਾਂਦਾ ਸਾਲਾ ਔਖਾ ਹੀ ਹੈ ਸਿੱਧੂ ਪ੍ਰੀਤ ਦਾ ਇੱਧਰ ਤਬਾਹੀ ਚੱਲ ਰਹੀ ਆ ਫੂਡ ਦੀ ਸਾਲਾ ਬੜੀ ਖੱਟੀ ਸਮੈਲ ਦਿੱਤੀ
ਲਓ ਜੀ ਮੁੰਡਿਓ, ਖਾ ਪੀ ਕੇ ਆਪਾਂ ਡਨ ਹੋ ਗਏ ਆ। ਹੁਣ ਚੱਲੇ ਆਪਾਂ ਘਰ ਨੂੰ। ਘਰ ਜਾ ਕੇ ਜਾਣਾ ਜਿਮ ਜੇ ਸੂਤ ਜਿਹਾ ਲੱਗਾ ਤਾਂ ਮੈਂ ਪਾਉਂਗਾ ਵੀਡੀਓ ਵਿੱਚ, ਨਹੀਂ ਤਾਂ ਮੈਨੂੰ ਲੱਗਦਾ ਉੱਦਾਂ ਹੀ ਬਹੁਤ ਵੱਡੀ ਹੋ ਜਾਣੀ ਵੀਡੀਓ। ਫਿਰ ਜੇ ਨਾ ਜਿਮ ਦੀ ਪਾਈ ਤਾਂ ਫਿਰ ਇੱਥੇ ਫਿਰ ਅਲਵਿਦਾ ਅੱਜ। Fucking, now you ducking.